ਮੇਰਾ ਨਾਮ ਰਜਨੀਸ਼ ਕੁਮਾਰ ਜੀ। ਮੈਨੂੰ ਤਕਰੀਬਨ 1 ਸਾਲ ਤੋਂ ਕਰਾਟਿਆਂ ਦੀ ਬਹੁਤ ਜ਼ਿਆਦਾ ਸਮੱਸਿਆ ਸੀ ਕਿ ਰਾਤ ਨੂੰ ਸਾਹ ਵੀ ਰੁਕ ਜਾਂਦਾ ਸੀ। ਮੈਨੂੰ ਪਤਾ ਲੱਗਿਆ ਡਾਕਟਰ ਲੋਕੇਸ਼ ਮਿੱਤਲ ਚੰਡੀਗੜ੍ਹ ਦੇ ਵਿੱਚ, ਉਹਨਾਂ ਨਾਲ ਸੰਪਰਕ ਕੀਤਾ। ਉਹਨਾਂ ਨੇ ਮੇਰਾ ਸਾਰਾ ਸਿਸਟਮ ਮਸ਼ੀਨ ਲਗਾ ਕੇ ਦੇਖਿਆ, 3000 ਸਾਹ ਲਿੱਤਾ, 1038 ਕਰਾਟੇ ਆਏ। ਮੇਰਾ ਆਕਸੀਜਨ ਲੈਵਲ 65 ਰਹਿ ਜਾਂਦਾ ਸੀ। ਇਸ ਤੋਂ ਬਾਅਦ ਇਹਨਾਂ ਨਾਲ ਕੀਤਾ, ਇਹਨਾਂ ਨੇ ਕਿਹਾ ਸਰਜਰੀ ਕਰਨੀ ਹੈ। ਸਰਜਰੀ ਕਰਨ ਤੋਂ ਬਾਅਦ ਮੈਂ ਬਿਲਕੁਲ ਫਿਟ ਫਾਟ ਹਾਂ। ਪਤਾ ਹੀ ਨਹੀਂ ਚੱਲਿਆ ਕਦੋਂ ਆਪਰੇਸ਼ਨ ਹੋ ਗਿਆ ਔਰ ਕਦੋਂ ਮੈਂ ਠੀਕ ਹੋ ਗਿਆ। ਜਿਨ੍ਹਾਂ ਨੂੰ ਵੀ ਕੋਈ ਪ੍ਰੋਬਲਮ ਹੋਵੇ ਡਾਕਟਰ ਸਾਹਿਬ ਨੂੰ ਜ਼ਰੂਰ ਮਿਲਣ ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਵੀ ਡਾਕਟਰ ਸਾਹਿਬ ਕਿਸ ਤਰ੍ਹਾਂ। ਥੈਂਕ ਯੂ ਵੈਰੀ ਮਚ।